ਪਲੀਜ਼। ਸੋ 9.5 ਪੁਆਇੰਟ ਹੋਣਗੇ ਅਗਲੇ ਸੈਮੀਫਾਈਨਲ ਮੈਚ ਦੇ। ਦੁਨੀਆ ਮੰਨਦੀ ਦੌਰਾਂ ਨੂੰ, ਦੁਨੀਆ ਨਹੀਂ ਕਮਜ਼ੋਰਾਂ ਦੀ। ਜਿਵੇਂ ਕਹਿੰਦੇ ਨੇ ਹੱਸਣਾ ਤਾਂ ਸਾਡੀ ਆਦਤ ਸੀ, ਤੁਸੀਂ ਗਲਤ ਅੰਦਾਜ਼ਾ ਲਾ ਬੈਠੇ, ਅਸੀਂ ਹੱਸਦੇ ਵਸਦੇ ਚਲੇ ਗਏ। ਬਾਬਾ ਜੀ ਤੁਸੀਂ ਆਪਣਾ ਆਪ ਗਵਾ ਬੈਠੇ। ਸੋ ਪਹਿਲਾਂ ਹੀ ਤੁਹਾਨੂੰ ਕਿਹਾ ਸੀ ਇੱਕ ਡਾਊਨ ਕਰ ਦਿਓ, ਸੋ ਧੰਨਵਾਦ ਹੋਵੇਗਾ ਤੁਹਾਡੇ ਦਲ ਪ੍ਰਤੀ। ਸੋ ਮਹਿਫਲ ਦੀ ਜਿੰਦ ਜਾਨ ਪੰਜਾਬੀ, ਸ਼ੇਰ ਨੇ ਗੱਲਾਂ ਨੂੰ, ਜਿੱਧਰ ਸ਼ੇਰ ਨਹੀਂ ਪੜਦੇ ਕਦੇ ਰਗਾ ਕੇ ਖੱਲਾਂ ਨੂੰ, ਚੁਟਕਲਿਆਂ ਦਾ ਵੀ ਕਹਿੰਦੇ ਸਰਦਾਰ ਪੰਜਾਬੀ ਹੈ ਮੇਰਾ ਯਾਰ ਦਿਲਦਾਰ, ਮੇਰਾ ਪਿਆਰ ਪੰਜਾਬੀ ਹੈ। ਮਾਂ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ ਕਲਹੂਰ ਦਾ ਜਿਹੜਾ ਮੁਕਾਬਲਾ ਮਾਲੇ ਖੁਰਦ ਦੀ ਧਰਤੀ ਦੇ ਨਾਲ ਹੋਵੇਗਾ, ਦੋਨਾਂ ਟੀਮਾਂ ਦਾ ਇਹ ਚੋਟੀ ਦਾ ਮੈਚ ਮਿੱਤਰੋ। ਬਾਪੂ ਜੀ ਗੱਬਰ ਸਾਊਂਡ ਸਰਵਿਸ, ਮਾਂ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ ਬਹੁਤ ਹੀ ਵਧੀਆ ਅਲਫਾਜ਼, ਮੇਰੇ ਅਲਫਾਜ਼ਾਂ ਨੂੰ ਜਿਨ੍ਹਾਂ ਨੇ ਹਰ ਇੱਕ ਦਰਸ਼ਕ ਦੇ ਕੰਨਾਂ ਦੇ ਵਿੱਚ। ਹੈਲੋ, ਪਲੂਰ ਦੀ ਟੀਮ ਮਾਲੇ ਖੁਰਦ ਦੀ ਟੀਮ ਜਿਹੜੀ ਮੈਦਾਨ ਦੇ ਵਿੱਚ ਪੁੱਜ ਗਈ ਹੈ। ਜਿਸ ਮੇਰੇ ਵੀਰੋ ਮਾਲੇ ਦੀ ਗੱਲ ਕਰੀਏ ਤਾਂ ਜਗਰਾਜ ਸਿੰਘ ਜੀ ਵੱਡਾ ਨਾਂ ਨੇ ਮੇਰੇ ਵੀਰੋ, ਖੇਡ ਪ੍ਰਮੋਟਰਾਂ ਦੀ ਦੁਨੀਆ ਦੇ ਵਿੱਚ ਸੀਨੀਅਰ ਮੀਤ ਪ੍ਰਧਾਨ ਨੇ PSC ਐਸੋਸੀਏਸ਼ਨ ਆਫ ਅਲਬਰਟਾ ਦੇ, ਜਿੱਥੇ ਮੇਜਰ ਬਰਾੜ ਤੇ ਜਗਰਾਜ ਮਾਲੇ ਵਰਗੇ, ਜਲੰਧਰ ਸਿੱਧੂ ਹੋਰੀ, ਗੁਰਮੀਤ, ਹਾਂਜੀ ਸਕੋਰ 11.5-12। ਸਾਢੇ 11-12 ਜਿਹੜੇ ਸਕੋਰ ਹੋਣਗੇ, ਸੌਰੀ 9.5-10, 9.5-10 ਜਿਹੜੇ ਇਹ ਸੈਮੀਫਾਈਨਲ ਮੈਚ ਦੇ ਜਿਹੜੇ ਸਕੋਰ ਹੋਣਗੇ। ਨਾਲ ਮੇਰੇ ਮਾਲੇ ਖੁਰਦ ਦਾ ਮੁਕਾਬਲਾ ਭਲੂਰ ਦੇ ਨਾਲ, ਔਰ ਦੋਨਾਂ ਟੀਮਾਂ ਦੀ ਜਿਵੇਂ ਟੱਕਰ ਡਾਢੀ ਹੋਵੇਗੀ, ਦੁਨੀਆ ਦੇ ਫਨਕਾਰ ਕਬੱਡੀ ਦੇ ਖਿਡਾਰੀ ਜਿਹੜੇ ਸ਼ੰਮੇ ਵਰਗੇ, ਸ਼ੰਮਾ ਮਾਲੇ ਦੀ ਧਰਤੀ ਦਾ ਮੇਰੇ ਗੁਰਪ੍ਰੀਤ ਢੀਮਾ ਵਾਲੀ, ਗੁਰਮੀਤ ਮੰਡ ਵਾਲਾ, ਔਰ ਜਿਵੇਂ ਕਹਿੰਦੇ ਨੇ ਰੌਲੀ ਪਿੰਡ ਵਾਲੇ ਜੰਗ ਦੇ ਲਈ ਖੇਡਣ ਵਾਲਾ ਹਰਜੀਤ ਫਰੈਂਡ ਕਬੱਡੀ ਕਲੱਬ ਦੇ ਲਈ, ਨਾਰਾ ਬਘੇਲੇ ਵਾਲੇ ਦੀ ਧਰਤੀ ਦਾ, ਔਰ ਉਹਦੇ ਨਾਲ ਮਾਲੇ ਦੀ ਧਰਤੀ ਦਾ ਬੋਨੀ ਬਾਬਾ ਫਰੀਦ ਇੰਟਰਨੈਸ਼ਨਲ ਕਬੱਡੀ ਕਲੱਬ ਆਫ ਅਰਮਿੰਟਨ ਦੇ ਵਿੱਚ 2011 ਦੇ ਵਿੱਚ ਖੇਡਿਆ ਨੌਜਵਾਨ, ਭਾਵੇਂ ਕੈਨੇਡਾ ਦੇ ਅਲਬਰਟਾ ਸਟੇਟ ਦੇ ਅਰਮਿੰਟਨ ਸ਼ਹਿਰ ਦੇ ਵਿੱਚ, ਕੈਲਗਰੀ ਦੇ ਵਿੱਚ, ਔਰ ਸਕੈਚਵਨ ਦੇ ਵਿੱਚ, ਸਸਕਾ ਟੂਨ ਦੇ ਵਿੱਚ ਸੋਹਣੀ ਖੇਡ ਦਾ ਪ੍ਰਦਰਸ਼ਨ ਕਰਨ ਵਾਲਾ ਮਾਲੇ ਦੀ ਧਰਤੀ ਦਾ ਬੋਨੀ ਪੁੱਜਿਆ ਹੋਇਆ। ਉਹਦੇ ਨਾਲ ਮੇਰੇ ਜਿਵੇਂ ਕਹਿੰਦੇ ਨੇ ਵੀ ਜਗਜੀਤ ਪੁੱਜਾ ਹੋਇਆ, ਔਰ ਨਾਲ ਮੇਰੇ ਸੁਪਰ ਸਟਾਰ ਖਿਡਾਰੀ ਜਿਹੜੇ ਹੋਰ ਬਘੇਲੇ ਦੀ ਧਰਤੀ ਦੇ, ਜਿਵੇਂ ਕਹਿੰਦੇ ਨੇ ਵੀ ਬਘੇਲੇ ਵਾਲੇ ਦੀ ਧਰਤੀ ਦੇ ਨੌਜਵਾਨ ਨਾਰੇ ਵਰਗੇ ਬਹੁਤ ਹੀ ਸੁਪਰ ਖਿਡਾਰੀ ਇਹਨਾਂ ਮੈਦਾਨਾਂ ਦੇ ਵਿੱਚ। ਭਲੂਰ ਦੇ ਨਾਲ ਜਿਹੜਾ ਮੈਚ ਅਗਲਾ ਹੈ ਚੋਟੀ ਦਾ ਹੋਵੇਗਾ। ਪੰਜਾਬੀ ਮਾਂ ਖੇਡ ਕਬੱਡੀ ਦਾ ਅਗਲਾ ਸੈਮੀਫਾਈਨਲ ਦੇ ਲਈ ਭਲੂਰ ਦੀ ਟੀਮ ਨੂੰ ਮੈਂ ਸੱਦੇ ਪੱਤਰ ਦੇ ਰਿਹਾ। ਹਾਕਾਂ ਮਾਰੀਆਂ, ਬੁਲਾਇਆ ਕਈ ਵਾਰ, ਮੈਂ ਕਿਸੇ ਨੇ ਮੇਰੀ ਗੱਲ ਨਾ ਸੁਣੀ। ਸੋ ਕਿਰਪਾ ਕਰਕੇ ਜਲਦੀ ਤੋਂ ਪਹਿਲਾਂ ਗਰਾਊਂਡ ਦੇ ਵਿੱਚ ਪੁੱਜ ਜਾਓ। ਸੋ ਟੂਰਨਾਮੈਂਟ ਕਮੇਟੀ ਦੇ ਜਿਹੜੇ ਫੈਸਲੇ ਰਾਖਵੇਂ ਨੇ, ਭਲੂਰ ਦੀ ਟੀਮ ਜੇ 2 ਮਿੰਟ ਦੇ ਵਿੱਚ ਵਿੱਚ ਨਹੀਂ ਆਉਂਦੀ ਤਾਂ ਫੋਰ ਨਾ ਕਿਹੋ ਕਿ ਜਾਣਾ ਸੀ ਮਲੋੜ, ਸਿੱਧੀ ਪੱਪੀ ਨਾਲ ਬਹਿ ਕੇ ਗੱਡੀ ਮੈਂ ਬਠਿੰਡੇ ਵਾਲੀ ਚੜ ਗਈ। ਸੋ ਕਿਰਪਾ ਕਰਕੇ ਜਲਦੀ ਜਿਹੜੇ ਗਰਾਊਂਡ ਦੇ ਵਿੱਚ ਭਲੂਰ ਦੀ ਟੀਮ ਪੁੱਜ ਜਾਵੇ। ਸਾਢੇ 12-6 ਵਿੱਚ ਨੀ
हाँ जी माइक जिहड़े बंद कर लो, मेरा ख्याल है भी साउंड माइक चल रहे ने। हाँ जी जेड़े दर्शक मैं बेनती करांगा भी जेड़े दर्शक ग्राउंड दे विच दर्शक जेड़े ग्राउंड दे विच बिना मतलब तो ने कृपा करके बाहर हो जान तो धन्यवाद होगा। जेड़े दर्शक बिना मतलब तो ग्राउंड दे विच चल रहे मैच दे विच कीर्तन दा विघन पाउंदे ने वह कृपा करके बाहर हो जान। साढ़े 14-15 पॉइंटा का मैच होगा, 14-15 पॉइंटा का मुकाबला होगा। सो अज पंजवा शानदार खेड मेला श्री हरगोबिंद साहब जी स्पोर्ट्स क्लब ते नगर पंचायत ते नगर निवासियों के वलों खुकराणा की धरती मोगे की धरती के अंदर जिहड़ा मिलो पंजवा शानदार खेड मेला और सारे पुजे हुए दर्शक भावे कहिंदे ने नीले रंग का साफा बन के तौरा छड्डिया होया, भावे किसी ने दर्शक ने कहिंदे ने खट्टे रंग की पग, भावे कहिंदे ने भी किसी ने दर्शक ने नीले रंग की पग भावे नाभी रंग की पग दे विच या कोई खट्टे परने गलों के लमका के या कहिंदे ने कुर्सियों उत्ते बैठ के मोटरसाइकलों के उत्ते चढ़ के मां खेड कबड्डी का आनंद लै रहे हो। कुछ दर्शक जिहड़े कहिंदे ने स्कूल की बिल्डिंग के उत्ते चढ़ के आनंद लै रहे ने, सारिआं दा धन्नवाद है। मां खेड कबड्डी के इस मैदान के उधर कुछ ट्राली से खड़ चुके ने और कुछ मेरे को कहिंदे ने ट्राली के उत्ते बैठ गए ने पर कुछ कहिंदे ने वांझां नूं हथ पा के मां खेड कबड्डी का आनंद लै रहे ने। सारे दर्शक सारिआं दा धन्नवाद। इधर स्टेज उपरले सारे दर्शकों का नाल मेरे ट्राली के बैठे आ सैकंड स्टेज के कमेटी वाले और जो कहिंदे ने सारे दर्शकों का धन्नवाद। हाँ जी वाधू टीमां दे जिहड़े रेडर ने कृपा करके बक्सियां दे विच चले जाण, मैच उदो रुक जाएगा जदों बक्सियां दे विचों बाहर आ गए रेडर। हाँ जी पॉइंट जिहड़ा दूजे पासे दे देंगे कली पाले जी, बक्सियां दे विच पॉइंट असीं दूजे पासे दे देंगे। जदों कोई टीम का प्लेयर जे बाहर खड़ता तां विरोधी टीम नूं एक पॉइंट दिता जाएगा। सो तुसीं पली पात जानदे हो पहली कबड्डी पाउण दे लई पलूर की धरती का जगदेव सिंह जी जग्गा कबड्डी पाउंदा होया कहिंदे मैं चादर कढ़दी नहीं विच पावां बेलां, मेरे पिंड दे स्टेशन ते ना रुकदियां रेलां, कह के बाबल नूं रेलां रकवावां, मेरा धर्मी बाबल नहीं देसां दा राजा। आ देख लै धर्मी बाबल दा धर्मी पुत कबड्डी दे मैदान दे विच जांदा है बुक, पर आ देख लै इंटरनैशनल खिलाड़ी माले की धरती का छम्मा 2011 कनेडा के अलबर्टा स्टेट के कैलगरी शहर के जफे लाने वाला आ जाफी एक अंक बटोरता हुआ चल लाइए ना पागली कौडू। कहते ने छाती तख्त लाहौर का भीमे तो पिंडर की कौडी के पकड़े खानोवाल के जिंदर की बाजी वर्गे गुट्टो फड़ फड़ जफे लाने ने विच कबड्डी अज पंजाबी जिहड़े जौहर विखाउंदे ने, विच कबड्डी अज पंजाबी जिहड़े जौहर विखाउंदे ने। बघेले वाला पिंड बेअंत सिंह दे पिंड दा आंडार सिंह पर कहिंदे ने राजे ने कालू तो बच के निकलना मुश्किल हो गया, अंक जिहड़ा पलूर दी टीम दे लई जुड़दा होया।
गज चौड़ी छाती सानू दौड़िया तो माण बई लंघिए जिधर दी थल दिने तूफान बई लंघिए जिधर दी थल दिने तूफान बई तूफान मेल की तरह कबड्डी के मैदान दे विच आ खिलाड़ी कहिंदे ने चोटी का प्रदर्शन करने वाला एक पासे भलूर वाला सेमा जिन्ना वधिया रेडर मिल लो उदू दो गुणे वध के सोहना जिहड़ा जाफी है और इधरले पासे पाल होरां दे नाल मुकाबला गुरलाल दे नाल हो गया एक पासे छम्मा भलूर वाला ते दूजे पासे माले दी धरती दा आ गुरलाल जिवें कहिंदे ने जिंदिया गुरलाल ते है ते तेज भज्जण नूं कीता अंक जिहड़ा जाफी दा माले दी धरती दे इस खिडारी दा पीएससी एसोसिएशन ऑफ अलवालटा दे सीनियर मीत प्रधान ने मिल लो जगराज माला ओदे पिंड दे नौजवान ने सोहना जफा ला दिता और अगली कबड्डी पाउण दे लई मैदान दे विच दिलजीत माले दी धरती दा दिलजीत कबड्डी पाउंदा होया कि इन्ने दौड़िया च जान थल दिने तूफान वर जाने बदल वांगू नहीं उह गज दे जिते लंघी दा एवें लोकी राह छड दे और मैं देखांगा कबड्डी पाउण दे लई मैदान दे विच दिलजीत माले वाला ਵਾਧਾ ਹੋਇਆ ਉਧਰ ਮੇਜਰ ਬਲਾਰ ਵਰਗੇ ਭਲੂਰ ਦੀ ਧਰਤੀ ਦੇ ਨਾਲ ਮਿਲ ਰਹੇ ਜਲੰਧਰ ਸਿੱਧੂ ਹੋਰੀ ਕਰਮਪਾਲ ਲੰਡੇਕਿਆਂ ਵਾਲੇ ਵੱਡੇ ਮਾਣ ਸਤਿਕਾਰ ਦੇ ਰਹੇ ਨੇ ਔਰ ਆਹ ਅੰਕ ਧਾਵੀ ਦਾ ਮੇਹਰ ਸਿੰਘ ਵਾਲੇ ਦੀ ਧਰਤੀ ਦੇ ਡੀਪੀ ਨੂੰ ਟੱਚ ਮਾਰ ਕੇ ਅੰਕ ਜਿਹੜਾ ਆਪਣੀ ਟੀਮ ਦੇ ਲਈ ਪ੍ਰਾਪਤ ਕਰਦਾ ਹੋਇਆ ਦਿਲਜੀਤ ਮਾਲੂ ਵਾਲਾ ਚੱਲ ਵੀ ਲਾਈ ਉਹਨਾਂ ਮਾਂ ਦਾ ਹੁੰਦਲ ਖੇਜ ਮਾਂ ਦਾ ਧਰਤੀ ਤੱਕ ਉਹ ਮਾਂ ਦਾ ਪਹਾੜ ਸਿੰਘ ਆਹ ਦੇਖ ਲੈ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਕਿ ਮੰਗਾ ਮਿੱਟੀ ਪੁਰੀਆ ਪਹਾੜ ਸਿੰਘ ਜੀ ਕਾਕੇ ਨੇ ਮਸ਼ਹੂਰ ਕੀਤਾ ਹੈ ਕਾਰੀ ਪਿੰਡ ਦੀ ਮਾਲੇ ਵਾਲਾ ਬੋਨੀ ਜੱਫੇ ਜਦੋਂ ਲਾਉਂਦਾ ਹੈ ਖੇਡ ਕੇ ਕਬੱਡੀ ਰੂਪ ਚੜ੍ਹੇ ਆਉਂਦਾ ਹੈ ਖੇਡ ਕੇ ਕਬੱਡੀ ਰੂਪ ਚੜ੍ਹੇ ਆਉਂਦਾ ਹੈ ਅੰਕ ਜਿਹੜਾ ਧਾਵੀ ਦਾ ਰੇਡਰ ਦਾ ਬਘੇਲੇ ਵਾਲਾ ਦੀ ਧਰਤੀ ਨਾਰ ਸਿੰਘ ਨੌ ਮੇਰੇ ਸੁਪਰ ਸਟਾਰ ਖਿਡਾਰੀਆਂ ਦੀ ਲਿਸਟ ਦੇ ਵਿੱਚੋਂ ਆ ਗਿਆ ਔਰ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ ਬਘੇਲੇ ਵਾਲੇ ਪਿੰਡ ਵਾਲਾ ਨਾਰ ਸਿੰਘ ਇੱਕ ਪਾਸੇ ਮੇਹਰ ਸਿੰਘ ਵਾਲੇ ਦੀ ਧਰਤੀ ਦੇ ਡੀਪੀ ਦੇ ਨਾਲ ਹੱਥ ਜੋੜੀਆਂ ਹੋ ਗਈਆਂ ਨੇ ਕਿ ਜਿੱਥੇ ਵੱਜਦੀ ਬਦਲ ਵਾਂਗੂ ਗੱਜਦੀ ਡਾਂਗ ਕਾਲੀ ਮੇਰੇ ਵੀਰ ਦੀ ਅੰਕ ਧਾਵੀ ਦਾ ਰੇਡਰ ਦਾ ਦਿਆਲਪੁਰੇ ਦੀ ਧਰਤੀ ਦਾ ਦੇਵ ਬਾਬਾ ਖਾਰੇ ਦੀ ਧਰਤੀ ਦਾ ਗਾਂਧੀ ਨਾਲ ਮਚਾਕੀ ਦੀ ਧਰਤੀ ਦਾ ਕੌਰ ਸਿੰਘ ਸੁਖਦੇਵ ਦੀਨਾ ਸਾਹਿਬ ਦੀ ਧਰਤੀ ਤੇ ਅਜਮੇਰ ਆਲਮ ਵਾਲਾ ਸਾਰੇ ਬੀਜਲਾਂ ਦਾ ਵੱਡਾ ਧੰਨਵਾਦ ਪਰ ਆਹ ਦੇਖ ਲੈ ਬੋਨੀ ਟੱਚ ਜਿਹੜਾ ਦੌਲੇ ਦੇ ਉੱਤੇ ਔਰ ਅੰਕ ਧਾਵੀ ਦਾ ਬਹੁਤ ਹੀ ਸੋਹਣਾ ਅੰਕ ਹੈਲੋ ਅਗਲੀਆਂ ਟੀਮਾਂ ਮਾਣੂਕੇ ਵਰਸੇ ਤਲਵੰਡੀ ਭਾਈ ਸੈਮੀਫਾਈਨਲ ਮੈਚ ਹੈ ਜੀ ਇਹਨਾਂ ਦਾ ਇਹ ਗਰਾਊਂਡ ਦੇ ਵਿੱਚ ਪਹੁੰਚ ਜਾਣ ਜੀ ਮਾਣੂਕੇ ਵਰਸੇ ਤਲਵੰਡੀ ਭਾਈ ਸੈਕਟਰੀ ਗੁਰਦਾਰ ਸਿੰਘ ਵੱਲੋਂ 200 ਰੁਪਇਆ ਮਾਲੇ ਦੀ ਟੀਮ ਦੇ ਲਈ ਪੁੱਜ ਗਿਆ ਜੀ ਮਾਲੇ ਦੀ ਟੀਮ ਦੇ ਲਈ ਸੈਕਟਰੀ ਗੁਰਦਾਰ ਸਿੰਘ ਜੀ ਵੱਲੋਂ 200 ਰੁਪਇਆ ਪੁੱਜ ਗਿਆ ਉਧਰਲੇ ਪਾਸੇ ਕੌਡੀ ਪਾਉਣ ਦੇ ਲਈ ਵਾਧਾ ਹੋਇਆ ਆਹ ਖਿਡਾਰੀ ਭਾਵੇਂ ਕਹਿੰਦੇ ਨੇ ਐਡੀ ਚੋਟੀ ਵਾਲਾ ਜ਼ੋਰ ਲੱਗ ਗਿਆ ਪਰ ਮੈਂ ਦੇਖਾਂਗਾ ਭਲੂਰ ਦੀ ਧਰਤੀ ਹੈ ਕਿਸੇ ਦੀਆਂ ਬਾਹਾਂ ਦੇ ਵਿੱਚ ਦਮ ਮਿੱਤਰੋ ਕਿ ਵਗਦੀ ਹੋਈ ਇਸ ਟ੍ਰੇਨ ਨੂੰ ਕੋਈ ਥਲ ਪਾਵੇ ਇਧਰਲੇ ਪਾਸੇ ਮੇਹਰ ਸਿੰਘ ਵਾਲੇ ਦੀ ਧਰਤੀ ਡੀਪੀ ਨਾ ਹੋ ਗਿਆ ਕਮਾਲ ਦੀ ਗੱਲ ਕੌਡੀ ਦੇ ਮੈਦਾਨ ਵਿੱਚ ਐਨ ਕਹਿੰਦੇ ਨੇ ਲਾਲਾ ਵਾਲਾ ਹੋ ਗਈ ਹੈ ਅੰਕ ਜਾਫੀ ਦਾ ਔਰ ਆਹ ਅੰਕ ਜਿਹੜਾ ਮੇਹਰ ਸਿੰਘ ਵਾਲੇ ਦੀ ਧਰਤੀ ਦੇ ਡੀਪੀ ਦਾ ਆ ਗੁਰਜੀਤ ਇੰਗਲੈਂਡ ਵਾਲਿਆ ਜਾਂ ਮੇਰੀ ਜੋ ਦਲਜੀਤ ਕਹਿੰਦੇ ਨੇ ਡੀਪੀ ਦੇ ਲਈ ਦਲਜੀਤ ਸਿੰਘ ਜੀ ਖੁਕਰਾਲੇ ਵਾਲਾ 100 ਰੁਪਇਆ ਭੇਜ ਗਿਆ ਮਾਇਆ ਦੇ ਗੱਪੇ ਜਿਹੜੇ ਸਿੱਧੇ ਖਿਡਾਰੀਆਂ ਕੋਲੇ ਪੁੱਜਦੇ ਕਰ ਦਿਓ ਨਾਮ ਜਿਹੜੇ ਮੈਂ ਬੋਲਾਂਗਾ ਚਰਮੀ ਲਾਈ ਨਾ ਪਾ ਕੌਡੀ ਇਧਰਲੇ ਪਾਸੇ ਮਾਲੇ ਦੀ ਧਰਤੀ ਦਾ ਬੋਨੀ ਕੈਲਗਰੀ ਦੇ ਵਿੱਚ ਜੁਲਾਈ 3 ਜੁਲਾਈ 2011 ਨੂੰ ਬਾਬਾ ਫਰੀਦ ਕਬੱਡੀ ਕਲੱਬ ਐਡਮਿੰਟਨ ਦੇ ਵੱਲੋਂ ਜਲੰਧਰ ਸਿੱਧੂ ਕੁਲਵਿੰਦਰ ਰੋਮਾਣਾ ਗੁਰਪ੍ਰੀਤ ਕਹਿੰਦੇ ਨੇ ਵੀ ਢਿੱਲੋ ਮਲੂਕੇ ਵਾਲਾ ਸੋਹਣੇ ਜੱਫੇ ਮਾਰਨ ਵਾਲਾ ਮਿਲ ਰਿਹਾ ਮਾਲੇ ਦੀ ਧਰਤੀ ਦਾ ਬੋਲੀ ਜਲੰਧਰ ਸਿੱਧੂ ਦੇ ਲਈ ਖੇਡਣ ਵਾਲਾ ਉੱਤਮ ਜਫਾ ਲਾਉਂਦਾ ਹੋਇਆ ਕੈਨੇਡਾ ਦੇ ਕੈਲਗਰੀ ਸ਼ਹਿਰ ਦੇ ਵਿੱਚ ਕੈਨੇਡਾ ਦੇ ਐਡਮਿੰਟਨ ਦੇ ਵਿੱਚ ਕੈਨੇਡਾ ਦੇ ਸਸਕਾਟੂਨ ਦੇ ਵਿੱਚ ਟਾਪ ਦਾ ਖਿਡਾਰੀ ਮੇਰੇ ਤੋਂ ਅਰਾਨਾ ਜਾਣ ਵਾਲਾ ਆਹ ਖੇਡਣ ਵਾਲਾ ਮਾਲੇ ਦੀ ਧਰਤੀ ਦਾ ਬੋਨੀ ਬਹੁਤ ਹੀ ਸੋਹਣਾ ਜਫਾ ਮਾਰਦਾ ਹੋਇਆ ਅਗਲੀ ਕਬੱਡੀ ਪਾਉਣ ਦੇ ਲਈ ਕਿ ਦੌੜਿਆਂ ਉੱਤੇ ਜਿਵੇਂ ਕਹਿੰਦੇ ਨੇ ਸ਼ੇਰ ਹੈ ਸਭੋ ਵਾਲੀ ਕੀਪੇ ਦੇ ਦੇਖਣ ਵਾਲੇ ਜਫੇ ਨੇ ਬਲਜੀਤ ਤੇ ਜੀਤੇ ਦੇ ਕਾਲੂ ਨੌਜਵਾਨਾ ਪਤਾ ਲੱਗ ਜੇ ਰਾਜੇ ਦੇ ਪਿੰਡ ਦਾ ਐਨ ਕਮਾਲ ਕਰ ਦਿੱਤੀ ਆਹ ਵੇਖ ਲੈ ਗੱਡ ਤਾਂ ਕਰਨ ਦਰਸ਼ਕੋ ਤਾੜੀਆਂ ਮਾਰੇ ਕੀ ਖਿਆਲ ਹੈ ਸੋ ਤਾੜੀਆਂ ਮਾਰੇ ਕੀ ਖਿਆਲ ਹੈ ਔਰ ਇਧਰਲੇ ਪਾਸੇ ਸਾਡੇ ਬਹੁਤ ਹੀ ਸਤਿਕਾਰ ਦੇ ਜੋ ਨਰਤਾਜ ਸਿੰਘ ਸੇਖੋ ਜ਼ਿੰਦਗੀ ਦੇ ਪਿਆਰੇ ਮਿੱਤਰ ਨੇ ਔਰ ਕਿੰਦਾ ਕਬੱਡੀ ਪਲੇਅਰ ਖੁਖਰਾਣਾ ਸੋ 500 ਰੁਪਇਆ ਇਹਨਾਂ ਦੇ ਵੱਲੋਂ ਦਾਸ ਦੇ ਲਈ ਬੋਲਾਂ ਤੋਂ ਖੁਸ਼ ਹੋ ਕੇ ਆਇਆ
ਸੋ ਬਹੁਤ ਸਾਰਾ ਮਾਣ ਭੇਜਿਆ ਸੋ ਧੰਨਵਾਦ ਕਰਾਂਗਾ ਵੱਡੇ ਵੀਰਾਂ ਦਾ ਔਰ ਇਧਰਲੇ ਪਾਸੇ ਮਾਲੇ ਵਾਲਾ ਸ਼ਮਾ ਜੱਫੇ ਲਾਉਂਦਾ ਹੱਟ ਕਾ ਕੇ ਖੇਡ ਕਬੱਡੀ ਵਿੱਚ ਅੱਜ ਰੂਪ ਬਣਾ ਕੇ ਅੰਕ ਕੀ ਦਾ ਜਾਫੀ ਦਾ ਮੇਰੇ ਨੂੰ ਮਾਲੇ ਵਾਲੇ ਦਾ ਸੋਹਣਾ ਅੰਕ ਮਾਲੇ ਦੀ ਧਰਤੀ ਦੇ ਇਸ ਸ਼ਮੇ ਦਾ ਚੱਲ ਨਾ ਯੋਨਾ ਪਾ ਅਗਲੀ ਕੌਡੀ ਕਹਿੰਦੇ ਨੇ ਭਲੂਰ ਦੀ ਧਰਤੀ ਦੇ ਮੇਜਰ ਬਲਾਰ ਨੇ ਖੇਡ ਕਬੱਡੀ ਦੇ ਸ਼ਿਖਰਾਂ ਨੂੰ ਮੇਰੇ ਨੂੰ ਖੇਡ ਕਬੱਡੀ ਦੇ ਖਿਡਾਰੀਆਂ ਨੇ ਸ਼ਿਖਰਾਂ ਨੂੰ ਛੁਆ ਦਿੱਤਾ ਬੁਲਟ ਸੁਪਾਰੀਆਂ ਅਲਟੋ ਦੇ ਨਾਲ ਮਾਨ ਸਨਮਾਨ ਦਿੱਤੇ ਸ਼ਿਵਰਾਜ ਟਰੈਕਟਰ ਕਰਮਪਾਲ ਦੇ ਨਾਲ ਮਿਲ ਕੇ ਲੰਡੇ ਕਿਆਂ ਵਾਲੇ ਦੇ ਨਾਲ ਮਿਲ ਕੇ ਜਲੰਧਰ ਸਿੱਧੂ ਹੋਰਾਂ ਦੇ ਨਾਲ ਢੀਮਾਲ ਦੀ ਧਰਤੀ ਦੇ ਗੁਰਪ੍ਰੀਤ ਹੋਰਾਂ ਦੇ ਨਾਲ ਮਿਲ ਕੇ ਵੱਡੇ ਮਾਨ ਸਨਮਾਨ ਦਿੱਤੇ ਰਟੌਲ ਵਾਲਾ ਸੁੱਖ ਮੇਰੇ ਵੀਰੋ ਇਸ ਇਲਾਕੇ ਦਾ ਪਰ ਆਹ ਦਲਜੀਤ ਮਾਲੇ ਦੀ ਧਰਤੀ ਔਰ ਰਾਜੇ ਦਾ ਕਾਲੂ ਬੱਲੇ ਬੱਲੇ ਆਹ ਦੇਖ ਲੈ ਕਿ ਢਿੱਡ ਘਸ ਗਿਆ ਬਸ਼ਰਮਾ ਯਾਰਾ ਰੋੜਾ ਵਾਲੀ ਕੰਧ ਟੱਪ ਕੇ ਅੰਕ ਧਾਵੀ ਦਾ ਰੇਡਰ ਦਾ ਚੱਲ ਲਾਓ ਨਾ ਪਾਗਲੀ ਕੌਡੀ ਕਹਿੰਦੇ ਨੇ ਖੇਡਾਂ ਵਿੱਚੋਂ ਖੇਡ ਵੱਡੀ ਜਿਹਨੂੰ ਆਖਦੇ ਕਬੱਡੀ ਖੇਡੀ ਜਾਂਦੀ ਆ ਪੂਰਾ ਲਾ ਕੇ ਤਾਣ ਮਿੱਤਰੋ ਕੌਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ ਕੌਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ ਬਖਸ਼ੀਸ਼ ਸਿੰਘ ਜੀ ਕੋਟਲੇ ਵਾਲੇ ਉਹਨਾਂ ਦੇ ਪਰਿਵਾਰ ਦੇ ਵੱਲੋਂ ਦੱਸਦੇ ਲਈ ਬਹੁਤ ਸਾਰਾ ਮਾਣ ਆ ਗਿਆ ਬੋਲਾਂ ਤੋਂ ਖੁਸ਼ ਹੋ ਗਏ ਬਖਸ਼ੀਸ਼ ਸਿੰਘ ਜੀ ਕੋਟਲੇ ਵਾਲੇ ਬਹੁਤ ਸਾਰਾ ਮਾਣ ਭੇਜ ਰਹੇ ਨੇ ਉਹਨਾਂ ਦੇ ਪਰਿਵਾਰ ਦੇ ਵੱਲੋਂ ਚੱਲ ਵੀ ਨਾ ਜੋ ਨਾ ਪਾਗਲੀ ਕੌਡੀ ਕਹਿੰਦੇ ਨੇ ਖੇਡਾਂ ਵਿੱਚੋਂ ਖੇਡ ਕਬੱਡੀ ਸ਼ਾਨ ਪੰਜਾਬੀਆਂ ਦੀ ਇਸੇ ਦੇ ਵਿੱਚ ਵਸਦੀ ਲੋਕਾਂ ਸ਼ਾਨ ਪੰਜਾਬੀਆਂ ਦੀ ਵਾਂਗ ਮਸ਼ਾਲਾਂ ਚਿਹਰੇ ਜਗਦੇ ਨੇ ਭਲਵਾਨਾਂ ਦੇ ਪਰਖੇ ਜਾ ਰਹੇ ਵਿੱਚ ਮੈਦਾਨ ਦੇ ਅੱਜ ਬਾਬਾ ਗਾਂਧੀ ਜ਼ੋਰ ਜਵਾਨਾਂ ਦੇ ਜ਼ੋਰ ਜਵਾਨਾਂ ਦੇ ਉਧਰਲੇ ਪਾਸੇ ਬਗੇਲੇ ਵਾਲੇ ਪਿੰਡ ਦੀ ਧਰਤੀ ਦਾ ਆਹ ਨਾਰ ਪਰ ਮੇਹਰ ਸਿੰਘ ਵਾਲੇ ਦੀ ਧਰਤੀ ਦਾ ਡੀਪੀਆ ਜੇ ਖੜਕ ਗਿਆ ਤਾਂ ਬੱਲੇ ਬੱਲੇ ਹੋ ਜਾਵੇਗੀ ਆਹ ਮੁਕਾਬਲਾ ਸਖਤ ਹੈ ਪਤਲਾ ਪਰ ਅੰਕ ਕੀ ਦਾ ਸਮਾਂ ਦੱਸੇਗਾ ਅੰਕ ਨਾਰ ਦਾ ਸੋਹਣਾ ਅੰਕ ਨਾਰ ਨੇ ਆਪਣੀ ਟੀਮ ਦੇ ਲਈ ਜੋੜ ਲਿਆ ਮਾਲੇ ਦੇ ਲਈ ਚੱਲ ਨਾ ਜੋ ਨਾ ਪਾ ਅਗਲੀ ਕੌਡੀ ਜੱਗਾ ਕਹਿੰਦੇ ਨੇ ਇੱਕ ਲੋਕ ਬੋਲੀਆਂ ਲੋਕ ਗੀਤਾਂ ਦਾ ਜੱਗਾ ਕਿ ਜੱਗਾ ਜੰਮਿਆ ਤੇ ਮਿਲਣ ਵਧਾਈਆਂ ਔਰ ਆਹ ਕੌਡੀ ਦਾ ਜੱਗਾ ਵੱਡਾ ਹੋ ਕੇ ਕੌਡੀ ਖੇਡੇਗਾ ਵੱਡਾ ਹੋ ਕੇ ਕੌਡੀ ਖੇਡੇਗਾ ਬੱਲੇ ਬੱਲੇ ਕਰਵਾਉਂਦਾ ਹੋਇਆ ਇਹ ਲੋਕ ਗੀਤਾਂ ਦਾ ਜੱਗਾ ਨਹੀਂ ਇਹ ਕੌਡੀ ਦਾ ਜੱਗਾ ਮੇਰੇ ਨੂੰ ਕਬੱਡੀ ਦੇ ਮੈਦਾਨ ਦੇ ਵਿੱਚ ਆਉ ਜਾਂਦਾ ਹੈ ਇੱਕ ਅੰਕ ਜੱਗੇ ਦੇ ਖਾਤੇ ਦੇ ਵਿੱਚ ਭਲੂਰ ਦੀ ਟੀਮ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ ਚੱਲ ਨਾ ਜੋ ਨਾ ਪਾ ਅਗਲੀ ਕੌਡੀ ਦਿਲਜੀਤ ਪਿੰਡ ਮਾਲੇ ਵਾਲਾ ਜਿਵੇਂ ਕਹਿੰਦੇ ਨੇ ਅਸੀਂ ਪੱਕਣਾ ਦੇ ਤਾਰੂ ਤੂੰ ਹੈ ਅਜੇ ਕੱਚੀ ਕਹਿਲ ਦਿਲਜੀਤ ਹੈ ਨਾਮ ਜਿਵੇਂ ਕਹਿੰਦੇ ਨੇ ਮਾਂ ਖੇਡ ਕਬੱਡੀ ਦਾ ਮੈਂ ਪੂਰਾ ਜਰਨੈਲ ਦਿਲਜੀਤ ਹੈ ਨਾਮ ਮਾਂ ਖੇਡ ਕਬੱਡੀ ਦਾ ਪੂਰਾ ਜਰਨੈਲ ਔਰ ਮਾਲੇ ਦੀ ਧਰਤੀ ਖੇਡ ਕਬੱਡੀ ਦੇ ਵਿੱਚ ਵੱਡੇ ਨਾਮ ਨੇ ਮਾਲੇ ਦੀ ਧਰਤੀ ਦੇ ਬਾਬੇ ਹੋਰੀ ਬਹੁਤ ਹੀ ਸਤਿਕਾਰ ਦੇ ਯੋਗ ਨੇ ਜ਼ਿੰਦਗੀ ਦੇ ਪਰਮ ਪਿਆਰੇ ਮਿੱਤਰ ਨੇ ਖੇਤਰ ਤੇ ਪੁੱਜੇ ਹੋਏ ਨੇ ਪਰ ਇਧਰਲੇ ਪਾਸੇ ਇਹ ਜਾਪੀ ਕੌਣ ਜੀਰੇ ਦੇ ਏਰੀਏ ਦੇ ਮੇਹਰ ਸਿੰਘ ਵਾਲੇ ਦੀ ਧਰਤੀ ਦਾ ਡੀਪੀ ਪਤਲੇ ਸਰੀਰ ਵਾਲਾ ਆਹ ਦੇਖ ਲੈ ਮੇਜਰ ਬਰਾੜ ਦੇ ਭਲੂਰ ਪਿੰਡ ਦੇ ਲਈ ਉੱਤਮ ਖੇਡਣ ਵਾਲਾ ਕੌਣ ਇਹ ਨੌਜਵਾਨ ਦੇ ਡੀਪੀ ਮੇਹਰ ਸਿੰਘ ਵਾਲੇ ਦੀ ਧਰਤੀ ਦਾ ਕਿ ਪਤਲਾ ਸਰੀਰ ਡੀਪੀ ਮੇਹਰ ਸਿੰਘ ਵਾਲੇ ਦਾ ਖੇਡ ਕਬੱਡੀ ਵਿੱਚ ਇੱਕ ਅੰਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਪਤਲਾ ਸਰੀਰ ਜਾਫੀ ਮੇਹਰ ਸਿੰਘ ਵਾਲੇ ਦਾ ਲਵਜੀਤ ਵੱਲੋਂ ਤੇ ਦਲਜੀਤ ਦੇ ਵੱਲੋਂ 100 ਰੁਪਈਆ ਸਾਡੇ ਡੀਪੀ ਦੇ ਲਈ ਇਹਦੀ ਖੇਡ ਤੋਂ ਖੁਸ਼ ਹੋ ਕੇ ਆਇਆ ਔਰ ਅਗਲੀ ਕਬੱਡੀ ਪਾਉਣ ਦੇ ਲਈ ਸੋਮਾ ਭਲੂਰ ਦੀ ਧਰਤੀ ਦਾ ਸੋਹਣੀ ਖੇਡ ਸ਼ਮੇ ਨੂੰ ਮਾਰਿਆ ਹੋਇਆ ਟੱਚ ਕਿ ਉੱਡ ਗਈ ਆ ਤੋੜ ਕਾਕੇ ਲੈਂਦੇ ਨੇ ਪਾ ਜੂੜ ਅੰਕ ਜਿਹੜਾ ਧਾਵੀ ਦੇ ਹਿੱਸੇ ਦੇ ਵਿੱਚ ਜਾਂਦਾ ਹੋਇਆ ਕਿ ਦੁੱਲਾ ਰੇਡ ਪਾਉਂਦਾ ਧਰਤੀ ਤੇ ਵਿਛ ਕੇ ਮੋਨੀ ਦਾ ਫੜਿਆ ਬੰਦਾ ਦਾ ਖਿੱਚ ਕੇ ਸਿੱਧੂਆਂ ਦਾ ਜੱਸਾ ਰੇਡ ਪਾਉਂਦਾ ਇਹ ਦਿਮਾਗ ਨਾਲ ਢੀਮਾ ਲਿਆ ਮੰਦਰ ਵੀ ਨੰਬਰ ਲਵੇ ਡਾਂਗ ਨਾਲ ਫੜੇ ਜਿਹੜਾ ਧੌਣ ਅੱਗੇ ਦੁਨੀਆ ਨਿਉਂਦੀ ਹੈ ਆਸਾ ਬੁੱਟਰਾਂ ਦੇ ਰੰਗ ਮਿਹਨਤ ਲਿਆਉਂਦੀ ਹੈ ਆਸਾ ਬੁੱਟਰਾਂ ਦੇ ਰੰਗ ਮਿਹਨਤ ਲਿਆਉਂਦੀ ਹੈ ਮਿਹਨਤਾਂ ਦੇ ਮੁੱਲ ਪੈਂਦੇ ਨੇ ਉਧਰਲੇ ਪਾਸੇ ਨੌਜਵਾਨ ਕਬੱਡੀ ਪਾਉਣ ਦੇ ਲਈ ਨਾਰ ਸਿੰਘ ਬਘੇਲੇ ਵਾਲੇ ਦੀ ਧਰਤੀ ਉੱਡ ਗਈ ਤੂੜ ਦਿਸਦੀ ਹੈ ਬਈ ਵਾਹ ਕਿ ਉੱਡਦੀ ਤੂੜ ਦਿਸਦੀ ਬਹੁਤਾ ਯਾਰ ਦਾ ਨਜ਼ਰ ਨਹੀਂ ਆਉਂਦਾ ਦਿਆਲਪੁਰੇ ਦੀ ਧਰਤੀ ਵਰਲਡ ਕਬੱਡੀ ਕੱਪ ਦੇ ਵਿੱਚ ਰੈਫਰੀਆਂ ਦੀਆਂ ਅਹਿਮ ਭੂਮਿਕਾ ਬੰਨਣ ਵਾਲਾ ਆਹ ਨੌਜਵਾਨ ਰੈਫਰੀ ਦੀ ਅਹਿਮ ਭੂਮਿਕਾ ਨਿਭਾਉਣ ਵਾਲਾ ਦਿਆਲ ਪੂਰੇ ਪਿੰਡ ਵਾਲਾ ਦੇਵ ਜਿਹਨੇ ਫੈਸਲਾ ਦਿੱਤਾ ਧਾਵੀ ਨੂੰ ਹਰ ਚੱਲ ਨਾ ਜੋਨਾ ਪਾ ਕੌਡੀਆਂ ਫ੍ਰਿਜਨੋ ਵਾਲੇ ਦੁੱਲੇ ਨੂੰ ਦੁਨੀਆ ਜਾਣਦੀ ਹੈ USA ਵਾਲੇ ਦੁੱਲੇ ਨੂੰ ਦੁਨੀਆ ਜਾਣਦੀ ਹੈ ਛੋਟੇ ਦੁੱਲੇ ਦਾ ਨਾਂ ਅੱਜ ਚਰਚਾ ਦੇ ਵਿੱਚ ਹੈ ਕਬੱਡੀ ਦੇ ਵਿੱਚ ਉਸੇ ਦੁੱਲੇ ਨੂੰ ਗੁੱਟੋ ਫੜ ਕੇ ਡੱਕਣ ਵਾਲਾ ਸੇਮਾ ਭਲੂਰ ਵਾਲਾ ਅੱਜ ਧਾਵੀ ਬਣ ਕੇ ਕੌਡੀਆਂ ਪਾ ਰਿਹਾ ਮੇਰੇ ਅੰਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਆਹ ਭਲੂਰ ਪਿੰਡ ਦੇ ਲਈ ਜੋੜਦਾ ਹੋਇਆ ਸੇਮਾ ਸੰਤੋਖ ਜੀ ਅਗਲਾ ਮੈਚ ਬੋਲੋ ਕੀ ਦਾ ਸੰਤੋਖ ਜੀ ਹਾਂਜੀ ਮਾਣੂਕੇ ਵਰਸੇ ਤਲਵੰਡੀ ਭਾਈ ਸੈਮੀਫਾਈਨਲ ਮੈਚ ਹੈ ਜੀ ਦੋਵੇਂ ਟੀਮਾਂ ਪਹੁੰਚ ਗਈਆਂ ਜੀ
मानुके तलवंडी भाई उधरले पासे जिंदगी का परम प्यारा मित्र मेरे को दथोले करबी वाला राणा फड़क पुजा होया नाल चरना राजन की धरती और गीता कोट करोड़िया यह भी इस मैदान के पहुंचे हुए ने सारे खिलाड़ियों का धन्यवाद करते हैं पर आ अंक जिहड़ा जाफी के हिस्से होगा कालू राजन के खाते जो होगा शोभा वीर बॉबी कबड्डी का खिलाड़ी कहते नाल वधिया फुटबॉलर भी है पर यह छोटे वीर ने कबड्डी का मेरे बेहतरीन जाफी बन के दिखा दिता राजे ने पिंड कहते ने मान तो बाद चरने तो बाद पाल वर्गे कालू वर्गे अज है तनंतर जाफिया की लाइन के आ गए ने पर अगली कौडी पाने जगह पलूर की धरती कहते ने खेडा बड़ी जी आख दे कबड्डी खेडी जाती है पूरा लाके तान मित्रों कौडी भंगड़ा कौडी भंगड़ा पंजाबियों की शान मित्रों कौडी भंगड़ा कौडी भंगड़ा पंजाबियों की शान मित्रों अंक जरा जगदेव सिंह के खाते जगे के हिस्से जुड़ता हुआ चल भी नार से पाग लिया कौडिया भावे कहते ने मार्केट कबड्डी के मैदान ठंड दिया गल्लां बातां नहीं गर्मी ने मौसम के मैच जिहड़ा गर्म हो गया आ देख ला भलूर वाले की छाती दे विच टच मार के भजदा होया मित्रों का फिटफिटिया असी 90 की स्पीड ते ही आउंदा है मित्रों का फिटफिटिया फौजी नौजवान ने उंगल खड़ी कर दी कि मेरे दे विच टच वज गया मेरे विच टच वज गया अंक तावी रेडर का चल भी सेमिया पा दे कौडियां विखा दे युरत है मूहरे खड़े स्टापर लिया दे मुड़का वह मूहरे खड़े स्टापर लिया दे मुड़का कौडी पाने सेमा भलूर वाला बद गया खेड कबड्डी के अगे कि अड़ गया आने वाला समा दसेगा और उधरले पासे माले वाले नौजवान गुरलाल सिंह पता लग जाए कि तेरी महां दे विच किन्ना दम है आ देख ले कि जिते वजदी बदल वांगू गजदी डांग काली मेरे वीर दी अंक भलूर वाले का नौजवान का बई वाह सबर सिदक तो डोली ना तू पुत पंजाब दिया ओ घर घर पहुंचे मायक तेरी फुल गलार दिया मते मिट्टी चुक लाणगे तेरे राहां दी पुत बहादुर कुख सफल कर जांदे ने मावां दी पुत बहादुर कुख सफल कर जांदे ने मावां दी छेनिया मावां दे बली पुतां दी गल मैदान दे विच रांझा रांझा करदी नहीं मैं आपो रांझा होई सदो नहीं मैनू धी दो रांझा ही ना खो कोई रांझा मैं विच मैं रांझे विच होर ख्याल ना काई रांझा रांझा करदी नहीं मैं आपे रांझा होई उधर शाही बुले शाह रब नूं रांझा कह के मनाया पर आ जिहड़े कौडी दे रांझे कौडी जिन्हां दी अहीर कहिंदे ने क्या बातां ने चल नौजवान पा कौडियां जिवें कहिंदे ने पंजाबियां दी खेड वड्डी यह मां खेड है कबड्डी भावे कहिंदे ने विदेशां विच छा गई है खेड कबड्डी मेरे नूं हर एक दिल दे उत्ते राज करवा गई है राज करवा गई है एक पासे जापी आ देख ला भी पाल दूजे पासे जग्गा बल्ले बल्ले आ दे रिसा नौजवाना उखड़दे ने पैर वजदियां तौला ते नाले तफे खेड कबड्डी दे विच लगदे ने अज चंगे जफे अंक धावी दा तलवंडी भाई दा मैच जिहड़ा माणूकियां दे नाल होवेगा जित पिंड दे भीमे होरी जित पिंड दे कहिंदे ने गुरलाल वर्गे बहुत ही सोहनी कहिंदे ने खेड कबड्डी दी गल्लां करवाउंदे ने मोहर सिंह दे पुत्तर वेडो मोहरे वर्गे और उस आ देखता के मोगे जिले के बागे पुराने एरिए दयाल सिंह बराड़ के पिंड वाला नौजवान राजे की धरती का कालू उत्तम फड़न की कोशिश करता हुआ कालू पता लग जाए कि अब नहरे के मूहरे तूफान सिंह पहाड़ सिंह खड़ा है पर नहरा चतुर चलाक है कहने हल्का जहा बाज मार के अंक जरा नहर सिंह अपनी टीम के लिए जोड़ता हुआ चल नौजवान कहते ने पब्बा थले अग मच जाती है नौजवानों ने पब्बा के थले उछाल आ जाता है खेड मैदान के कौडियां पाते हो जफे लाते हो उधरले पासे अमन स्टूडियो कुकराने वाले कैमरे की अख के यादगारी पल बंद कर रहे हैं पंजाब नंबर वन लाइव वाले जिवें लाइव नंबर वन पंजाब वाले पंजाब के कोने तो दुनिया के हर एक कोने के पहुंचा रहे हैं कुकराने का खेड मेला भावे लंगिया दिया कहते ने अवतार ही क्यों ना हो साडे बहुत ही सत्कार दे जलंधर सिंह सिद्धू वर्गे मेजर बराड़ वर्गे करमपाल लंडेकिया वाले गुरप्रीत ढीमा वाले वर्गे और जिवें कहते ने सत्कार सहित है सारे इस खेड मैदान के नाल जुड़े बैठे ने सारे का वड्डा धन्यवाद है माले वाला जगराज बूटा दसदा सी वड्डा वीर कि इस मुकाम इस मैच के नाल जुड़िया बैठा है नाल दी नाल इस मैच दीआं समाप्तियां हो चुकियां ने कौन जेतू है जी कौन जेतू इस मैच के हाँ जी कौन जेतू इस मैच के वड़े वीर दस
हाँ जी जेतू टीम का नाम दस्या जावे जी। हाँ जी मैनू पहला स्कोरर दसणगे बाद च तुहानू मैं दसांगा। ਪਲੂਰ ਦੇ ਅਗੇ 15 ਪੁਆਇੰਟ ਨੇ ਪਲੂਰ ਦੇ 12.5 ਪੁਆਇੰਟ ਮਾਲੇ ਦੇ ਨੇ ਇਸ ਮੈਚ ਦੇ ਵਿੱਚੋਂ ਪਲੂਰ ਜੇਤੂ ਹੈ ਪਲੂਰ ਇਸ ਮੈਚ ਦੇ ਵਿੱਚੋਂ ਜੇਤੂ ਹੈ ਪਲੂਰ ਆ ਮੈਚ ਵੀ ਜਿਹੜਾ ਸੌ ਖਵਾ ਕੇ ਲਾਉਣਗੇ ਸਾਡੀ ਟੂਰਨਾਮੈਂਟ ਕਮੇਟੀ ਦੇ ਫੈਸਲੇ ਨੇ ਕਿ ਦੋਵੇਂ ਟੀਮਾਂ ਜਿਹੜੀਆਂ ਦਾਇਰੇ ਦੇ ਉੱਤੇ ਆ ਜਾਣ हां जी माणुके वर्से तलवंडी भाई मैच शुरू करवाओ जी माणुके वर्से तलवंडी भाई। हां जी सेमीफाइनल मैच है जी ये पहले सेमीफाइनल दे विचों पलूर दी टीम जेतू रही है इस तो बाद दे विच फाइनल हाँ जी कोई भी टीम जी है मैच रल के खेडन की कोशिश ना करे ये साडे वल्लों बेनती है दोवां टीमां नूं। साढ़े 14-15 अंक ने इस मैच के साढ़े 14-15 सो आत्मा डाले का माणुके का चेत बिल्ला गगड़ेता का मीन या पिंड वाला पीतो ये चार जाते जिहड़े मोगे वाली साइड माणुके की धरती दे सो पहली कबड्डी पाउण दे लई सूचक की धरती कोनी नाओ सकड़ारी का दुनिया का प्रसिद्ध मेरे को राणी वाले की धरती का एक वह कोनी जिन्हें एम स्पोर्ट कनेडा के वालों तकड़े नामने खटे पर आ देख लै कहते ने भी परमजीत सिंह डाला दे पिंड वाला नौजवानों सरदार साधु सिंह बराड़ दे पिंड वाला जिवें कहते ने उत्तम जफा लाने की कोशिश करता हो डाले की धरती का आत्मा बहुत ही सोहना जफा मार के एक अंक नहीं डेढ़ अंक प्राप्त कर गया मेरे को अज कहते ने माणुके दे लई माणुके दी पिंड दी टीम की गल करिए चैने वर्गे लाडी वर्गे और आ देख रहे भी भीम होरी सत्ते वर्गे बोगड़ वर्गे जिवें जिन्हों जीवन के नाल दुनिया जानती है और दुनिया के सुपर स्टार ने उधर गुरलाल वर्गे नैट के नाल माणुके का मैच देख रहे ने मोहरे वर्गे गुरलाल वर्गे और जिवें कहते हैं भी बहुत ही सत्कार जो भीम होरी और कनेडा के कैलगरी शहर के मोर चौदे मुंडे की देख रहे हैं कि पैंती हुई भीम की कबड्डी सोहनी लगती खेड कबड्डी अज बड़ी फपदी अंक धावी का इकबाल सिंह पाले का मुंडा ते नाल लाल सिंह लाले का मुंडा और एक सुखा ते दूजे मेरे को हीरे वर्गे ये खिडारी ने चल ना हुई ना पा कौडिया पहली बार जो कहते हैं भी जुलाई 3 जुलाई 2011 कनेडा के अलबर्टा स्टेट के कैलगरी शहर के पहला जिंदगी का मैच खेडा विदेश के और उस मैच के सैमीफाइनल तक मेरे को दुनिया के धुम पाने वाला आ धावी बब्बू मुदकी वाला कलों के मेले के उत्ते बुलेट मोटरसाइकिल प्राप्त करने वाला भज नहीं सकया अंक जरा डाले की धरती का आत्मा माणू कहने लिए जोड़ता होया चल लाजना पा कबड्डिया घोड़े कहते ने शुरुआत की जो घोड़िया की घोड़े वंडन भी भाई कोट दे मेरे भी कहते भी चौथे खेड मेले के और पहला रेडर बनया घोड़ा जितने का जिन्हों माण हासिल होया माणू कह दी धरती का जीवन आजाद कबड्डी क्लब कल कलान मिंटन के लिए सोहनिया कौडिया कहते ने पतले शरीर वाला जीवन भजदा
खेड कबड्डी विच ओ फब गया ओ फबदा अंक धावी दा मेरे लो जीवन दा चलो ना जो ना पार कौडिया उधरले पासे कहंदे ने बड़ा वधिया दर्शक जी बाबा कमां जी इसे पिंड दे और अज भावें साडे विच नहीं पर यादां ओदियां भी आउंदियां ने पर इधरले पासे कौडी पाउण दे लई हीरा मैदान दे विच पर अंक कीदा अंक धावी दा नौजवान धावी दा ਬਿੱਲਿਆ ਦੱਸ ਦੇ ਕਿ ਆਪਣੇ ਸਾਥੀ ਨੂੰ ਆਪਣੇ ਸੰਗੀ ਨੂੰ ਕਿ ਮੈਂ ਜਿਹੜਾ ਪਿਛੋਂ ਵੱਜ ਗਿਆ ਸਾਂ ਅੰਕ ਜਿਹੜਾ ਹੀਰੇ ਦੇ ਖਾਤਰ ਵਿੱਚ ਜੁੜਦਾ ਹੋਇਆ ਮਾਨੂ ਕੇ ਪਿੰਡ ਤੇ ਭੀਮ ਜੀ ਦਾ ਨਾਮ ਹੈ ਖੇਡ ਕਬੱਡੀ ਵਿੱਚ ਵੱਖਰੀ ਬਣਾ ਲਈ ਥਾਂ ਬਈ ਮਾਨੂ ਕੇ ਆ ਪਿੰਡ ਭੀਮ ਜੀ ਦਾ ਨਾਮ ਹੈ ਮਾਨੂ ਕੇ ਪਿੰਡ ਦੀ ਧਰਤੀ ਦਾ ਭੀਮ ਸਿੰਘ ਇੱਕ ਭੀਮ ਸਹੇੜੀ ਦੀ ਧਰਤੀ ਇੱਕ ਫਿਰੋਜ਼ਪੁਰ ਵਾਲਾ ਇੱਕ ਮਹਾਭਾਰਤ ਵਾਲਾ ਇੱਕ ਆ ਭੀਮ ਅੱਜ ਪਤਾ ਲੱਗੇਗਾ ਇਸ ਭੀਮ ਦੀਆਂ ਬਾਹਾਂ ਦੇ ਵਿੱਚ ਕਿੰਨਾ ਕੁ ਦਮ ਹੈ ਕਿ ਕੱਪ ਲਜਾਂਦਾ ਜਿੱਤ ਕੇ ਹੈਲੋ हां जी गुरजंट सिंह जी कली पायो वीरे इधर आके गुरजंट सिंह जी उधरले पासे गुरजीत वर्गे पीतेओरी नाल संतोष जी जिन्ने भी टूरनामेंट कमेटी के प्रबंधक ने अंग्रेज सिंह जी बिल्ले वर्गे भिंदेओरी और जिवें कहंदे ने भी साडे चेत वर्गे सारिआं दा धन्नवाद मीनिया पिंड लुधियाना जिला मेरी जो मीनिया की धरती अंक धावी दा तेरी निकर दे उत्ते बिल्लिया वजा टच कौर सिंह ने नजरअंदाज नहीं किया अंक धावी के खाते दे दिता बहुत ही सोहना अंक चलो गभरू पा दे कौडी इहनू पतला शरीर दा ना देखो इहदी फुरती इहदी चलाकी देखो भावें कहंदे ने कनेडा दीआं गल्लां अज इस नौजवान दा नाउ कनेडा तक गूंजदा है एवें नहीं मानूकिआं वाला बोगण मेरे लो खेड कबड्डी दे विच महान खिडारी बणिआ ਇਹ ਜੀਵਨ ਇੱਕ ਅੰਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹਾਂਜੀ ਹਰਫੂਲ ਸਿੰਘ ਖਾਲਸੇ ਵੱਲੋਂ ਜੀਵਨ ਮਾਨਕੇ ਨੂੰ 100 ਰੁਪਏ ਦਾ ਸਪੈਸ਼ਲ ਇਨਾਮ ਦਿੱਤਾ ਜਾਂਦਾ ਜੀ ਬਾਅਦ ਚ ਇੱਥੇ ਪ੍ਰਾਪਤ ਕਰ ਲੈਣਾ ਚੱਲ ਵੀ ਨੌਜਵਾਨਾ ਪਾ ਕੌਡੀਆਂ ਕਹਿੰਦੇ ਨੇ ਵੀ ਪਹਿਲਾ ਘੋੜਾ ਮੇਰਾ ਖਿਆਲ ਹੈ ਵੀ ਪੰਜਾਬ ਦੇ ਵਿੱਚ ਕਿਸੇ ਬੈਸਟ ਰੇਡਰ ਦੇ ਤੌਰ ਤੇ ਜਿਹੜਾ ਘੋੜਾ ਮਿਲਿਆ ਮਾਨੂਕਾਂ ਦੀ ਧਰਤੀ ਦੇ ਜੀਵਨ ਨੂੰ ਇੱਕ ਰਿਕਾਰਡ ਹੋਵੇਗਾ ਪਰ ਆ ਮੁੱਦਕੀ ਪਿੰਡ ਬੱਬੂ ਨਾ ਇਹਦਾ ਮੁੱਦਕੀ ਦੀ ਧਰਤੀ ਦਾ ਬੱਬੂ ਭੱਜਦਾ ਖੇਡ ਕਬੱਡੀ ਵਿੱਚ ਸੋਹਣਾ ਲੱਗਦਾ ਭੱਜ ਗਿਆ ਭੱਜ ਗਿਆ ਭੱਜ ਗਿਆ ਕਿਆ ਬਾਤਾਂ ਨੇ ਜਿਵੇਂ ਕਹਿੰਦੇ ਨੇ ਲਾ ਕੇ ਜ਼ੋਰ ਪੱਟਾਂ ਨਾਲ ਮਾਰੀ ਜਦੋਂ ਛਾਲ ਅੱਖ ਦੀ ਝਪਕਣਾ ਕਮਾਲ ਜਿਹਾ ਹੋ ਗਿਆ ਹੱਥ ਲਾ ਕੇ ਮੁੱਦਕੀ ਦਾ ਬੱਬੂ ਯਾਰੋ ਆ ਗਿਆ ਆ ਗਿਆ ਆ ਗਿਆ ਅਗਲੀ ਕਬੱਡੀ ਪਾਉਣ ਦੇ ਲਈ ਆ ਨੌਜਵਾਨ ਮੈਦਾਨ ਦੇ ਵਿੱਚ ਭੀਮ ਸਿੰਘ ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਸਟੇਟ ਦੇ ਐਪਸਪੋਰ ਸ਼ਹਿਰ ਦੇ ਵਿੱਚ ਅਗਸਤ 17 ਮਿਰਜੋ 2011 ਦੇ ਵਿੱਚ ਟੌਪ ਦੀਆਂ ਕੌਡੀਆਂ ਪਾਉਣ ਵਾਲੇ ਭੀਮ ਸਿੰਘ ਨੂੰ ਇੱਕ ਪਾਸੇ ਮੈਂ ਦੇਖਦਾ ਵੀ ਲਾਲੇ ਤਲਵੰਡੀ ਵਾਲੇ ਦੇ ਭਤੀਜੇ ਨੇ ਗਗਨੇ ਨੇ ਪਾਲੇ ਦੇ ਮੁੰਡੇ ਨੇ ਮੇਰੇ ਨੂੰ ਸ਼ਾਨਦਾਰ ਜਫਾ ਲਾ ਦਿੱਤਾ ਐਵੇਂ ਨਹੀਂ ਬੁਲਟ ਸਵਾਰੀਆਂ ਮਿਲੀਆਂ ਐਵੇਂ ਨਹੀਂ ਵੱਡੇ ਮਾਰ ਹੋਏ ਐਵੇਂ ਨਹੀਂ ਅੱਜ ਚਾਚੇ ਤਾਇਆਂ ਦਾ ਜਿਹੜਾ ਨਾਂ ਰੌਸ਼ਨ ਕੀਤਾ ਇਹਨਾਂ ਖਿਡਾਰੀਆਂ ਨੇ ਚੱਲੋ ਗਬਰੂਆ ਆ ਅਗਲੀ ਕੌਡੀ ਉਧਰਲੇ ਪਾਸੇ ਕੌਡੀ ਦਾ ਮੈਦਾਨ ਹੀਰੇ ਦੇ ਨਾਂ ਨਾਲ ਜਾਣਿਆ ਜਾਵੇਗਾ ਇੱਕ ਹੀਰਾ ਮੇਰੇ ਨੂੰ ਤਲਵੰਡੀ ਚੌਧਰੀਆਂ ਦੀ ਧਰਤੀ ਦਾ ਇੱਕ ਹੀਰਾ ਲਾਭ ਮੇਰੇ ਨੂੰ ਜਿਹੜੇ ਗਾਇਆ ਕੇ ਮੁੰਡੇ ਕੌਡੀ ਖੇਡਣ ਵੀ ਖੇਡਣ ਵਿੱਚ ਆ ਸਾਰਿਆਂ ਜਾ ਕੇ ਚਿਹਰੇ ਦਗਦੇ ਸ਼ੇਰਾਂ ਦੇ ਰੱਖਦੇ ਡੌਲਿਆਂ ਨੂੰ ਲਿਸ਼ਕਾ ਕੇ ਉਹ ਦੁਨੀਆ ਪਹੁੰਚੀ ਜਾਂਦੀ ਹੈ ਦੂਰੋਂ ਨੇੜੇ ਹੁੰਮ ਹਵਾ ਕੇ ਸਿੰਘ ਫਸ ਗਏ ਕੁੰਡੀਆਂ ਦੇ ਮਿੱਤਰਾ ਬਹਿ ਜਾ ਬਹਿ ਜਾ ਬਹਿ ਜਾ ਗੋਡੀ ਲਾ ਕੇ ਸਿੰਘ ਫਸ ਗਏ ਕੁੰਡੀਆਂ ਦੇ ਅੰਕ ਜਾਫੀ ਦਾ ਅੰਕ ਜਿਹੜਾ ਜਾਫੀ ਦੇ ਹਿੱਸੇ ਦੇ ਵਿੱਚ ਜਾਂਦਾ ਹੋਇਆ ਚੱਲ ਵੀ ਨਾ ਹੋਈਓ ਨਾ ਮਾਨੂ ਕੇ ਪਿੰਡ ਮੇਰੇ ਉਹ ਜੀਵਨ ਨਾ ਪਤਲੇ ਸਰੀਰ ਦੇ ਵਿੱਚ ਪਾਈ ਹੋਈ ਕਾਢੀ ਭਾਵੇਂ ਕਹਿੰਦੇ ਨੇ 70 ਕਿਲੋ ਵੇਟ ਇਸ ਖਿਡਾਰੀ ਦੇ ਵਿੱਚ 155 ਪਾਉਂਡ ਵੇਟ ਇਸ ਖਿਡਾਰੀ ਦੇ ਵਿੱਚ ਪਰ ਖੇਡਦਾ ਸੋਹਣਾ ਲੱਗਦਾ ਹੈ ਮਾਨੂ ਕਹਿੰਦੀ ਧਰਤੀ ਸੰਭਲ ਸਕਦਾ ਤਾਂ ਸੰਭਲ ਜਾ ਆਹ ਦੇਖ ਲੈ ਕਿਆ ਬਾਤਾਂ ਨੇ ਫੜਨੇ ਸੌਖੇ ਨਹੀਂ ਉੱਡਣੇ ਸੱਪ ਸਹੇ ਦਾ ਲੱਕ ਸ਼ੇਰ ਦਾ ਨੱਕ ਬਈ ਵਾਹ ਇੱਕ ਅੰਕ ਜਿਹੜਾ ਮੇਰੇ ਲੋ ਇਹ ਜਾਫੀ ਦਾ ਗਗਨੇ ਦਾ ਲਗਾਤਾਰ ਦੂਸਰਾ ਜਫਾ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਇਹ ਵਾਧੇ ਖਿਡਾਰੀ ਬੱਲੇ ਬੱਲੇ ਹੋ ਜਾਵੇਗੀ ਜਿਵੇਂ ਕਹਿੰਦੇ ਨੇ ਪੱਬਾਂ ਦਾ ਛੋਲਾ ਕੋਨੀ ਸੂਚਕ ਦੀ ਧਰਤੀ ਇਸ ਪਿੰਡ ਦੇ ਲਈ ਸੁੱਕੇ ਦਾ ਭਾਈ ਵੀਰੇ ਕੁਲਵਿੰਦਰ ਖੇਡਿਆ ਇਸੇ ਪਿੰਡ ਦੇ ਲਈ ਅੱਜ ਮੈਂ ਦੇਖਾਂਗਾ ਆਓ ਕੌਣ ਜਾਫੀ ਮਾਨੂਕਿਆਂ ਦੇ ਵੱਲੋਂ ਚੋਟੀ ਦਾ ਜਫਾ ਲਾਉਂਦਾ ਹੋਇਆ ਗਗੜੇ ਦੀ ਧਰਤੀ ਦਾ ਬਿੱਲਾ ਔਰ ਮਿਰਲੋ ਗਗੜਾ ਪਿੰਡ ਕਹਿੰਦੇ ਨੇ ਧੰਨੇ ਦਾ ਗਗੜਾ ਪਿੰਡ ਮਿਰਲੋ ਜਿਵੇਂ ਕਹਿੰਦੇ ਨੇ ਫੌਜੀ ਦਾ ਫੌਜੀ ਦੇ ਪਿੰਡ ਵਾਲੇ ਬਿੱਲੇ ਨੇ ਇੱਕ ਅੰਕ ਅੱਜ ਮਾਨੂਕਿਆਂ ਦੀ ਟੀਮ ਦੇ ਲਈ ਜੋੜ ਦਿੱਤਾ ਹੈ ਅਗਲੀ ਕਬੱਡੀ ਪਾਉਣ ਦੇ ਲਈ ਭੀਮ ਸਿੰਘ ਵਾਧਾ ਹੋਇਆ ਇਤਿਹਾਸ ਅਗਵਾ ਹੈ ਸੇ ਕਹਿੰਦੇ ਨੇ ਇਤਿਹਾਸ ਦੇ ਵਿੱਚ ਹਿੰਦੂਆਂ ਦੇ ਮਹਾਨ ਗ੍ਰੰਥ ਦੇ ਵਿੱਚ ਮਹਾਭਾਰਤ ਦੇ ਵਿੱਚ ਲਿਖਿਆ ਗਿਆ ਕਿ ਭੀਮ ਸੈਨ ਪਾਂਡਵਾਂ ਦਾ ਉਹ ਕਹਿੰਦੇ ਨੇ ਪੁੱਤਰ ਸੀ ਜਿਹਨੇ ਹਾਥੀ ਚਲਾ ਦਿੱਤੇ ਅਸਮਾਨ ਦੇ ਵੱਲ ਤੇ ਹਾਥੀ ਹਜੇ ਤੱਕ ਵਾਪਸ ਨਹੀਂ ਆਏ ਹਾਂ ਕਹਿੰਦੇ ਨੇ ਹਿੰਦੂਆਂ ਦੇ ਮਹਾਨ ਗ੍ਰੰਥ ਮਹਾਭਾਰਤ ਦੀਆਂ ਗੱਲਾਂ ਨੇ ਪਰ ਆਹ ਭੀਮ ਸਿੰਘ ਕਿਹੋ ਜਿਹੀਆਂ ਗੱਲਾਂ ਪ੍ਰਾਪਤ ਕਰੇਗਾ ਬੱਲੇ ਬੱਲੇ ਆਹ ਦੇਖ ਲਾ ਲੁਆਤੀ ਝੋਟੀ ਢੁੱਡ
ਉਪਰੀਆ ਤਾਲਾ ਲਾ ਦਿੱਤਾ ਹੈ ਕਿ ਜਿੰਦਰਾ ਜਗਾਲ ਖਾ ਗਿਆ ਕੁੰਜੀ ਲਾ ਗਿਆ ਦਿਲਾਂ ਦਾ ਜਾਨੀ ਜਿੰਦਰਾ ਜਗਾਲ ਖਾ ਗਿਆ ਕੁੰਜੀ ਲਾ ਗਿਆ ਦਿਲਾਂ ਦਾ ਜਾਨੀ ਜੀਵਨ ਤਲਵੰਡੀ ਵਾਲੇ ਜਿੰਨੇ ਵੀ ਜਾਪੀ ਜਫੇ ਲਾਉਣਗੇ ਜੀਵਨ ਨੂੰ ਮਾਰੂਕਿਆਂ ਵਾਲੇ ਨੂੰ ਸੇਮਾ ਖੁਕਰਾਣਾ ਕਹਿੰਦਾ ਵੀ ਪਰ ਜਫੇ ਦੇ ਉੱਤੇ 100 ਰੁਪਇਆ ਮੇਰੇ ਵੱਲੋਂ ਹੋਵੇਗਾ ਪਰ ਆਹ ਵੇਖਾਂਗਾ ਕਮਾਲ ਦੀਆਂ ਕੌਡੀਆਂ ਕਮਾਲ ਦੀਆਂ ਕੌਡੀਆਂ ਕਮਾਲ ਦੋ ਨੇ ਜਫੇ ਯਾਰਾ ਖੇਡ ਕਬੱਡੀ ਵਿੱਚ ਲੱਗਦੇ ਨੇ ਧੱਫੇ ਯਾਰਾ ਕਮਾਲ ਦੀਆਂ ਕੌਡੀਆਂ ਕਮਾਲ ਦੇ ਨੇ ਜੱਫੇ ਯਾਰਾ ਖੇਡ ਕਬੱਡੀ ਵਿੱਚ ਲੱਗਦੇ ਨੇ ਧੱਫੇ ਯਾਰਾ ਅੰਕ ਜਿਹੜਾ ਧਾਵੀ ਦਾ ਨਹੀਂ ਜਾਫੀ ਦਾ ਔਰ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ ਇੱਕ ਪਾਸੇ ਮਾਨੂਕਾ ਵਾਲਾ ਜੀਵਨ ਮੇਰੇ ਦੇ ਪਤਲੇ ਸਰੀਰ ਦਾ ਜਿਵੇਂ ਕਹਿੰਦੇ ਨੇ ਪਹਿਲੀ ਵਾਰ 70 ਕਿਲੋ ਵਰਗ ਦਾ ਘੋੜਾ ਜੇਤੂ ਪਰ ਗਗਨੇ ਦੇ ਨਾਲ ਹੋਇਆ ਮੈਚ ਮਿੱਤਰੋ ਆਹ ਦੇਖ ਲੈ ਦੋਨਾਂ ਖਿਡਾਰੀਆਂ ਦੇ ਵਿੱਚ ਕਾਂਟੇ ਦਾ ਟੱਕਰ ਵੱਜੀ ਹੋਈ ਡਾਂਗ ਲੱਗਿਆ ਹੋਇਆ ਜ਼ੋਰ ਅੰਕ ਜੀਵਨ ਦਾ ਮਾਨੂਕਿਆਂ ਦਾ ਕਿਆ ਬਾਤ ਆ ਤਾਰੀਆਂ ਦੇ ਨਾਲ ਹਰ ਇੱਕ ਦਰਸ਼ਕ ਨੇ ਸਵਾਗਤ ਕੀਤਾ ਇਸ ਪਤਲੇ ਸਰੀਰ ਵਾਲੇ ਦਾ ਕਿ ਆਹ ਪਤਲੇ ਨਰਮ ਜੇ ਸਰੀਰ ਵਾਲੇ ਨੇ ਸਵਾਦ ਲਿਆ ਦਿੱਤਾ ਦਰਸ਼ਕੋ ਮਾਰੋ ਤਾਰੀਆਂ ਕਰ ਹੋਰ ਜੇ ਕੌਡੀ ਵੇਖ ਕੇ ਸਵਾਦ ਆ ਗਿਆ ਤਾਂ ਚੱਲ ਲਾਓ ਜੁਲਣਾ ਬੱਲੇ ਬੱਲੇ ਹੋ ਗਈ ਉੱਧਰ ਥ੍ਰੀ ਵੀਲਰ ਦੇ ਉੱਤੇ ਬੈਠੇ ਦਰਸ਼ਕ ਆਦਰਲੇ ਪਾਸੇ ਮਾ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ ਤੇ ਨਾਲ ਇੱਧਰ ਸਟੇਜ ਉੱਤੇ ਅਮਰੀਨ ਦੀ ਧਰਤੀ ਦੇ ਬੂਟੇ ਨੂੰ ਮਾਨ ਸਨਮਾਨ ਦੇ ਕੇ ਨਵਾਜਿਆ ਜਾ ਰਿਹਾ ਸਾਡੇ ਵਧੀਆ ਬੁਲਾਰੇ ਨੂੰ ਪ੍ਰਸਿੱਧ ਬੁਲਾਰੇ ਨੂੰ ਇਸ ਇਲਾਕੇ ਦੀ ਸ਼ਾਨ ਹੈ ਮੇਰੇ ਨੂੰ ਉਹਦਾ ਮਾਨ ਸਨਮਾਨ ਹੋ ਰਿਹਾ ਬੂਟਾ ਅਮਰੀਨ ਦਾ ਇਸ ਖੇਡ ਮੇਲੇ ਦੇ ਉੱਤੇ ਲੱਭਦਾ ਦੀ ਵਲੀ ਯੂਜ ਕਰਨ ਦੇ ਲਈ ਔਰ ਅਗਲੀ ਕਬੱਡੀ ਪਾਉਣ ਦੇ ਲਈ ਭੀਮ ਸਿੰਘ ਵਧੇਗਾ ਮੈਦਾਨ ਵਿੱਚ ਇੱਕ ਪਾਸੇ ਮੱਥਾ ਟੇਕ ਦਿੱਤਾ ਅਜਮੇਰ ਸਿੰਘ ਆਲਮ ਵਾਲਿਆ ਨੇੜੇ ਹੋ ਜਾ ਪਤਾ ਨੀ ਕਿਹੋ ਜਿਹੀਆਂ ਗਤੀਵਿਧੀਆਂ ਬਣ ਜਾਣ ਔਰ ਇਧਰਲੇ ਪਾਸੇ ਪੱਬਾਂ ਥੱਲੇ ਭਾਰ ਆ ਗਿਆ ਕਿਆ ਬਾਤਾਂ ਨੇ ਕਿ ਜਵਾਨੀ ਵਾਲੀ ਬਦਲੀ ਗੱਜਦੀ ਸੀ ਜਾਲਵਾ ਤਿੱਖੀਆਂ ਸੂਲਾਂ ਦੇ ਉੱਤੇ ਮੈਂ ਭੱਜਦੀ ਸੀ ਬਾਲਵਾ ਤਿੱਖੀਆਂ ਸੂਲਾਂ ਦੇ ਉੱਤੇ ਮੈਂ ਭੱਜਦੀ ਸੀ ਬਾਲਵਾ ਜਵਾਨੀ ਵਾਲੀ ਬਦਲੀ ਗੱਜਦੀ ਸੀ ਜਾਲਵਾ ਬਹੁਤ ਹੀ ਸੋਹਣਾ ਅੰਕ ਇਹ ਧਾਵੀ ਦਾ ਮਾਨੂਕਿਆਂ ਵਾਲੇ ਭੀਮ ਸਿੰਘ ਦਾ ਫਿਰੋਜ਼ਪੁਰ ਜ਼ਿਲ੍ਹੇ ਦੇ ਸ਼ੂਸ਼ਕ ਦੀ ਧਰਤੀ ਦਾ ਕੋਹਨੀ ਅੱਜ ਮੈਂ ਦੇਖਦਾ ਵੀ ਤਲਵੰਡੀ ਭਾਈ ਦਾ ਪੁੱਤ ਬਣ ਕੇ ਆਓ ਦੇਖਦਾ ਵੀ ਲਾਲੋਰੀ ਆਪਣੇ ਸਮੇਂ ਦੇ ਮਹਾਨ ਖਿਡਾਰੀ ਰਹੇ ਨੇ ਮੇਰੇ ਦੋ ਪਾਲੋਰੀ ਔਰ ਉਹਨਾਂ ਦੀ ਟੀਮ ਦੇ ਲਈ ਖੇਡ ਕੇ ਮਸ਼ਹੂਰ ਹੋਇਆ ਕੋਹਨੀ ਸ਼ੂਸ਼ਕ ਵਾਲਾ ਅੰਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਚੱਲੋ ਗੱਭਰੂਆ ਅੰਗਰੇਜ਼ ਸਿੰਘ ਬਿੱਲਿਆ ਫਾਈਨਲਾਂ ਦੇ ਸਮੇਂ ਆ ਗਏ ਨੇ ਤੂੰ ਵੀ ਪੱਬਾਂ ਥੱਲੇ ਭਾਰ ਲੈ ਕੇ ਦੇਖ ਲਾ ਵੀ ਆਪਣੀਆਂ ਜ਼ਿੰਮੇਵਾਰੀਆਂ ਨਿਭਾਵੇ ਨੌਜਵਾਨਾਂ ਅੱਜ ਖੁਕਰਾਣੇ ਦਾ 5ਵਾਂ ਸ਼ਾਨਦਾਰ ਖੇਡ ਮੇਲਾ ਲਾਸਟ ਦਿਨ ਆਪਣੀਆਂ ਕਹਿੰਦੇ ਨੇ ਅੰਤਮ ਸ਼ੋਹਾਂ ਦੇ ਵੱਲ ਵਾਧਾ ਹੋਇਆ ਅਮਨ ਨੇ ਫੋਟੋ ਖਿੱਚੀ ਹੈ ਔਰ ਉਧਰਲੇ ਪਾਸੇ ਲਾਈਵ ਨਾ ਪੰਜਾਬ ਨੰਬਰ 1 ਲਾਈਵ ਵਾਲੇ ਦੁਨੀਆ ਭਰ ਦੇ ਵਿੱਚ ਦੁਨੀਆ ਦੇ 205 ਮੁਲਕਾਂ ਦੇ ਵਿੱਚ ਦਿਖਾ ਰਹੇ ਨੇ ਟੈਲੀਕਾਸਟ ਕਰ ਰਹੇ ਨੇ ਇੰਟਰਨੈਟ ਦੇ ਜ਼ਰੀਏ ਆਹ ਦੇਖ ਲੈ ਜੀਵਨ ਦਾ ਪੁਆਇੰਟ ਖਾਸਾ ਠੱਠੇ ਵਾਲਾ ਹੈ ਜੀਵਨ ਦਾ ਪੁਆਇੰਟ ਕਲੇਰੀ ਵਾਲਾ ਹੈ ਉਹ ਜੀਵਨ ਦਾ ਪੁਆਇੰਟ ਸ਼ੇਰ ਦੇ ਲੈ ਅੰਕ ਜੀਵਨ ਦਾ ਮਾਨੂ ਕਹਿੰਦਾ ਸੋ ਮੁਦਕੀ ਵਾਲਾ ਬੱਬੂ ਪਹਿਲੀ ਵਾਰ ਖੇਡ ਕੇ ਨਾਮ ਨਾ ਖੱਟਣ ਵਾਲਾ ਮੇਰੇ ਉਹ ਵਿਦੇਸ਼ ਦੀ ਧਰਤੀ ਕੈਨੇਡਾ ਦੇ ਵਿੱਚ ਇਹ 2011 ਦੇ ਵਿੱਚ ਮਾਨ ਤੇ ਸਤਿਕਾਰ ਦੇ ਯੋਗ ਜਲੰਧਰ ਸਿੰਘ ਸਿੱਧੂ ਦੇ ਲਈ ਖੇਡਣ ਵਾਲਾ ਮੁਦਕੀ ਪਿੰਡ ਵਾਲਾ ਬੱਬੂ ਆਹ ਦੇਖ ਲੈ ਐਵੇਂ ਨਹੀਂ ਘੱਲਾਂ ਦੇ ਖੇਡ ਮੇਲੇ ਦੇ ਉੱਤੇ ਬੁਲਟ ਮੋਟਰਸਾਈਕਲ ਦੇ ਨਾਲ ਨਵਾਜਿਆ ਗਿਆ ਇਸ ਖਿਡਾਰੀ ਨੂੰ ਹਰਜੀਤ ਪ੍ਰਿੰਡ ਕਬੱਡੀ ਕਲੱਬ ਪੱਤੇ ਜੀਆ ਸਿੰਘ ਦੇ ਵੱਲੋਂ ਇਸ ਖਿਡਾਰੀ ਦੀਆਂ ਕਹਿੰਦੇ ਨੇ ਅੱਜ ਗੱਲਾਂ ਹੁੰਦੀਆਂ ਨੇ ਕਿ ਗੱਲਾਂ ਹੋਣਗੀਆਂ ਸਾਧ ਦੇ ਡੇਰੇ ਭਾਬੀ ਤੇਰੇ ਦੂਰ ਦੀਆਂ ਗੱਲਾਂ ਹੋਣਗੀਆਂ ਸਾਧ ਦੇ ਡੇਰੇ ਭਾਬੀ ਤੇਰੇ ਦੂਰ ਦੀਆਂ ਉਧਰ ਸਾਡੇ ਸਾਥੀ ਗੁਰਚਰਨ ਸੁਨੀਲ ਵੀ ਨਾਲ ਬਘੇਲਿਆਂ ਦੀ ਧਰਤੀ ਦਾ ਬੇਅੰਦ ਸਿੰਘ ਉਹਨਾਂ ਦੇ ਧੰਨਵਾਦ ਪਰ ਆਹ ਕਬੱਡੀ ਭੀਮ ਦੀ ਹੈ ਪੈਂਦੀਆਂ ਕਬੱਡੀਆਂ ਚ ਲੱਗਦੇ ਨੇ ਜੱਫੇ ਅੱਜ ਵੱਜਦੀਆਂ ਧਾਲਾਂ ਤੇ ਨਾਲੇ ਵੱਜਣ ਧੱਫੇ ਅੱਜ ਔਰ ਅੰਕ ਕਿਹਦਾ ਭੀਮ ਸਿੰਘ ਦਾ ਹਾਂ ਕਲੀ ਵਾਲੇ ਨੂੰ ਮੈਂ ਬੇਨਤੀ ਕਰਾਂਗਾ ਕਿ 5 ਮਿੰਟ ਦੀ ਰਸਤਾ ਤੇ ਕਲੀ ਪਾ ਦਿਓ ਹਾਂਜੀ ਕਿਹੜੀ ਟੀਮ ਜਿੱਤੀ ਆ ਜੀ ਇਹ ਸਮਾਜ ਦੇ ਵਿੱਚੋਂ ਮਾਨੂਕਿਆਂ ਦੀ ਟੀਮ ਜਿੱਤ ਰਹੀ ਹੈ ਮਾਨੂਕੇ ਜੀਵਨ ਮਾਨੂਕੇ ਤਲਵੰਡੀ ਵਾਲੇ ਰਮਣੇ ਦਾ ਜਿਹੜਾ ਵਿਸ਼ੇਸ਼ ਸਨਮਾਨ ਹੋਵੇਗਾ ਤਲਵੰਡੀ ਵਾਲੇ ਰਮਣੇ ਦਾ ਹਾਂਜੀ 14.5 ਪੁਆਇੰਟ ਨੇ ਮਾਨੂਕਿਆਂ ਦੇ 8 ਪੁਆਇੰਟ ਨੇ ਤਲਵੰਡੀ ਭਾਈ ਦੇ ਇਹ ਸਮਾਜ ਦੇ ਵਿੱਚੋਂ ਮਾਨੂਕਿਆਂ ਦੀ ਟੀਮ ਜਿੱਤ ਗਈ ਹੈ ਮਾਨੂਕੇ ਹਾਂਜੀ ਫਾਈਨਲ ਮੈਚ ਇਸ ਤੋਂ ਬਾਅਦ ਖਿਡਾਰੀਆਂ ਨੂੰ 5 ਮਿੰਟ ਦੀ ਰੈਸ ਤੋਂ ਬਾਅਦ ਸ਼ੁਰੂ ਕੀਤਾ ਜਾਊਗਾ ਦੋਵੇਂ ਟੀਮਾਂ ਖਿਆਲ ਰੱਖਣ ਸਿਰਫ 5 ਮਿੰਟ ਦੀ ਬ੍ਰੇਕ ਆ ਜੀ ਤੁਹਾਨੂੰ 5 ਮਿੰਟ ਤੋਂ ਬਾਅਦ ਮਾਨੂਕਿਆਂ ਦਾ ਮੈਚ ਜਿਹੜਾ ਪਲੂਰ ਦੇ ਨਾਲ ਮਾਨੂਕੇ ਤੇ ਪਲੂਰ 5 ਮਿੰਟਾਂ ਦੇ ਵਿੱਚ ਤਿਆਰ ਹੋ ਕੇ ਗਰਾਊਂਡ 'ਚ ਪਹੁੰਚੇ ਹਨ ਮਾਨੂਕੇ ਤੇ ਪਲੂਰ
दर्शक भी पानी पूनी पी लो उन्ने टाइम दे विच क्योंकि बहुत ही वधिया मैच होएगा। हां जी गुरप्रीत सिंह चारे रैफरी अपना सम्मान ले लैन जी, चारे नहीं जी पंजे, पंजे रैफरी अपना सम्मान प्राप्त करन। पहले नंबर ते कौन बोलां जी? सुखदेव सिंह दीना। दूजे नंबर ते मैं बेनती करांगा अजमेर सिंह आलम वाला, वह भी जरा सम्मान प्राप्त करे। और दयालपुर की धरती का देव वह भी जरा मान सम्मान प्राप्त करे। नाल मेरे लोग खारे की धरती का बाबा गांधी जी और नाल कहिंदे ने कार सिंह जाकी मल सिंह वाले वह अपना मान सम्मान हासिल करे। हाँ जी सेवा ठीक है, सेवा भी इतने पहुंचे पिछे आलम वाले की धरती से अजमेर सिंह का जरा विशेष सम्मान साडा अंग्रेज सिंह जी बिल्ला बहुत ही जिंदगी के परम प्यारे मित्र ने, नाल तेज होरी भिंदे होरी और जिवें कहिंदे ने जतेंद्र काके वर्गे, नाल बाबे गांधी खारे वाला गांधी जी की कौडी ने चांदी चंगी खेड़ विखा गया जी। अजकल रैफरियां दे विच भी बाबा गांधी छा गया जी, अजकल रैफरियां दे विच भी बाबा गांधी छा गया जी। नाल और नाल मेरे लो कौर सिंह जी सिद्धा कर लो, कहिंदे ने मचाकी मल सिंह वाला कौर बिजली बोर्ड का भी कहिंदे ने दलौर पूरा सैकटरी पंजाब का। नाल मेरे वीरो रैफरी दलेर और जिवें कहिंदे ने भी पूरे ही हिसाब का अंक जिहड़ा दे जांदा है। उधरले पासे मान सम्मान किहदा होवेगा? काली दा, लक्ष्मण दा। लक्ष्मण काली अपने समय दीआं गल्लां बातां कदे इंग्लैंड दे खेड मैदानां दे विच करियां, अज बतौर रैफरी मान सम्मान हो रहे ने। नाल मेरे कोल दयालपुरे दी धरती दा देव तेज खुखराणे दे वल्लों भी मान सम्मान होवेगा, तेज खुखराणे दे वल्लों मान सम्मान होवेगा। दयालपुरा पिंड ते देव जी दा नाम भी वर्ल्ड कबड्डी विच छा गया है, थां भी हर थां ते छा गया है, थां भी वधिया रैफरी मेरे वीरों वर्ल्ड कबड्डी कप दा है फेमस रैफरी दयालपुर की धरती का देव जी का मान सम्मान हो रहा है अज कबड्डी दे विच इस कप दे नाल। जसविंदर आसा वोटर कमेंटर वो अपना सम्मान चिन्ह प्राप्त करना, जसविंदर आसा वोटर कमेंटर। जसविंदर आसा वोटर गुरचरण सिंह सनेरवी, गुरचरण सनेर भी अपना मान सम्मान प्राप्त करे जी। उस तो बाद बेअंत बघेले वाला बहुत ही सोहने अल्फाज इन्होंने ग्राउंड के नाल जोड़े और गुरचरण सनेर भी बिल्ला जी तू ना रह जी, तू ना रह जी, साढ़े बहुत ही सत्कार के जो अंग्रेज सिंह जी बिल्ला कबड्डी 55 किलो वर्ग के पंजाब के 62 किलो वर्ग के तेज होर के नाल मिलकर कहिंदे ने तहलका मचाया अज रमणा तलवंडी वाला, इहदा मान सम्मान हो रहा लाले के पुत का अपने समय के महान जाफी के उस महान पुत का। नाल सनेर भी ओला मान सम्मान सनेरवी का विशेष सम्मान हो रहा साढ़े बहुत ही सत्कार के युग गुरचरण सनेरवी लफ्जा के, यह भी जादूगर ने जिंदगी के प्यारे मित्र वड्डे भाई साहब का बेअंत बघेले वाला। बेअंत सिंह पिंड है बघेले का, खेड कबड्डी लुटले मेले का ना है बेअंत सिंह पिंड है बघेले का, बघेले वाले बेअंत का भी मान सम्मान। फाइनल मैच भलूर, फाइनल मैच भलूर, सो जिवें कहिंदे ने माणुके ते भलूर रहन अखियां तो दूर, आ जाण ग्राउंड विच खेड कबड्डी का जदों चढ़ जाए सरूर, आ जाण मैदान विच खेड कबड्डी का
सो दो मिनटां दे विच विच दोवें टीमां जिहड़ियां पुज जाण। ਪਲੂਰ ਦਾ ਜਿਹੜਾ ਮੁਕਾਬਲਾ ਹੋਵੇਗਾ ਜੀ ਪਲੂਰ ਤੇ ਮਾਣੂਕੇ, ਜਲਦੀ ਦੇ ਨਾਲ ਖੇਡ ਮੈਦਾਨਾਂ ਦੇ ਵਿੱਚ ਪੁੱਜ ਜਾਣ ਪਲੂਰ ਤੇ ਮਾਣੂਕੇ। ਸਵਰਗਵਾਸੀ ਬਲਵਿੰਦਰ ਸਿੰਘ ਸਰਪੰਚ ਦੇ ਪਰਿਵਾਰ ਦੇ ਵੱਲੋਂ ਅੱਜ ਪਹਿਲਾ ਪ੍ਰਾਈਜ਼ ਕਬੱਡੀ ਓਪਨ ਦਾ ਜਿਹੜਾ ਦਿੱਤਾ ਜਾਵੇਗਾ। ਨੰਬਰਦਾਰ ਸਵਰਗਵਾਸੀ ਪਾਲਾ ਸਿੰਘ ਜੀ ਦੇ ਪਰਿਵਾਰ ਦੇ ਵੱਲੋਂ ਦੂਸਰਾ ਜਿਹੜਾ ਪ੍ਰਾਈਜ਼ ਦਿੱਤਾ ਜਾਵੇਗਾ। ਔਰ ਅੱਜ ਜਿਹੜਾ ਬੂਟੇ ਦਾ ਵੀ ਮਾਨ ਸਨਮਾਨ, ਸੋ ਮੇਲਾ ਬੂਟਾ ਤੂੰ ਵੀ ਲੁੱਟ ਚੱਲਿਆ ਦੋ ਦੋ ਵਾਰੀ ਸਨਮਾਨ, ਇਹ ਕਿਹੜੀਆਂ ਗੱਲਾਂ ਬਾਤਾਂ ਨੇ ਵੱਡੇ ਵੀਰ, ਬੜਾ ਮਾਨ ਸਨਮਾਨ ਹੋ ਗਿਆ ਸਾਡੇ ਬੂਟੇ ਯਾਰ ਦਾ। ਮਾਇਕ ਤੇ ਗੁਰਚਰਨ ਜੀ ਦੋਨੋਂ ਟੀਮਾਂ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਪੁੱਜਣ, ਫਾਈਨਲ ਮੈਚ ਖੇਡਿਆ ਜਾਣਾ ਹੈ। ਨਾਲ ਦੋ ਜਿਹੜੀਆਂ ਹੁਣ ਵਾਸ਼ਿੰਗ ਮਸ਼ੀਨਾਂ ਦੇ ਫੈਸਲੇ ਹੋਣ ਜਾ ਰਹੇ ਨੇ। ਬਹੁਤ ਹੀ ਤਕੜਾ ਜਿਹੜਾ ਮੈਚ ਫਾਈਨਲ ਖੇਡਿਆ ਜਾਣਾ ਦੋਹਾਂ ਟੀਮਾਂ ਦੇ ਵਿੱਚ, ਸੋ ਜਲਦੀ ਤੋਂ ਜਲਦੀ ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਹਾਂਜੀ, ਸੋਨੇ ਨੂੰ ਬੇਨਤੀ ਆ ਕਿ ਉਹ ਬੈਸਟ ਰੇਡਰ ਤੇ ਬੈਸਟ ਜਾਫੀ ਕੱਢਣ ਵਾਸਤੇ ਆਪਦਾ ਜਿਹੜਾ ਸਾਜੋ ਸਮਾਨ ਲੈ ਕੇ ਆ ਜਾਵੇ ਜੀ। ਸੋਨਾ ਬੈਸਟ ਰੇਡਰ ਤੇ ਬੈਸਟ ਜਾਫੀ ਕੱਢਣ ਵਾਸਤੇ ਸੋਨਾ ਆਪਦੀ ਪੋਜੀਸ਼ਨ ਸੰਭਾਲ ਲੇ। ਹਾਂ, ਸਵਰਨ ਸਿੰਘ ਸੋਨਾ ਸਾਡਾ ਵੀਰ ਆਪਣੀ ਕਾਪੀ ਲੈ ਲਵੇ, ਤਿਆਰੀ ਖਿੱਚ ਲਵੇ। ਸੁਖਦੇਵ ਸਿੰਘ ਜੀ ਅਕਾਲੀ ਟਰੱਕ ਡਰਾਈਵਰ ਨੇ 51